देखो आम आदमी पार्टी पंजाब में बहुत अच्छे काम कर रहा। आम आदमी पार्टी का हिस्सा हाँ, सरदार भगवंत सिंह मान जी की टीम का एक छोटा जहा मेंबर हाँ। देखो आम आदमी पार्टी पंजाब में बहुत अच्छे काम कर रही है। बिजली के बिल 90% लोगों के ज़ीरो आ रहे हैं। नौकरियों में कोई सिफारिश नहीं होती, आम लोगों के बच्चों को नौकरियां मिल रही हैं, अच्छी दवाइयां मिल रही हैं आम आदमी क्लिनिक के ऊपर। और आप देख लो, किसी मुलाजिम से पूछ लो स्टेट गवर्नमेंट के, कभी खजाना बंद होने की बात सुनी है? कभी खजाना खाली होने की बात सुनी है? अभी जबकि पहले सरकारें थी बोलते थे खजाना खाली है, अब सबके लिए काम हो रहा है। भगवंत सिंह मान जी समुची लीडरशिप ऐसी लीडरशिप है जो एक मजदूर के कहे पर काम करती है, एक मुलाजिम के कहे के अनुसार काम करती है। तो सो हम सबको काम करना चाहिए। मैं क्या देखो, इस वेले जिहड़ी लड़ाई है 2024 लोकसभा दी, वो दो तरह च होनी है। एक वो जिहड़े लोकतंत्र लई खतरा डिक्टेटरशिप करना चाहते हैं, संविधान नूं खत्म करना चाहते हैं, और दूसरे पासे वो जिहड़े लोकतंत्र बहाल करना चाहते हैं, जिहड़े संविधान नूं बचाउणा चाहते हैं। आम आदमी पार्टी संविधान नूं बचाउण वास्ते, लोकतंत्र नूं बचाउण वास्ते, लोगों दीआं लोड़ां अनुसार कम करन वास्ते, लोगों नूं सहूलतां देण वास्ते मैदान चाहिए। सो मैं भी अपना फर्ज समझिया कि मैनूं आम आदमी पार्टी की मदद करनी चाहिए है। और देखो अज सिर्फ आम आदमी पार्टी की लीडरशिप नूं जेलां च क्यों पाया जा रहा, दसो क्यों? क्योंकि खतरा ही उन्हां कोलों। तो फिर पंजाबियों की फितरत आ, जिहदे नाल ज्यादती हुंदी है ना, जुल्म हुंदा उहदे नाल खड़दा, तो मैं भी खड़न की कोशिश की। तीनू जी रिंकू भी जिहड़े पहला आम आदमी पार्टी च गए सी, उन्हों बीजेपी च चले गए ने, ठीक है, उन्होंने कई सवाल भी खड़े किए आम आदमी पार्टी के। देखो गल ये आ भी, ये तो मैं हैरान हाँ भी थोड़े जे समय च ही इस जलंधर के वोटर ने उन्होंने एम पी बनाता, हालांकि कोई कॉन्ट्रीब्यूशन नहीं सी, उन्होंने एम पी बनाता। उन्होंने एम पी बन के जलंधर की डिवेलपमेंट वास्ते काम करना चाहिए, जलंधर च नशे नूं दूर करने वास्ते काम करना चाहिए, गैर कानूनी धंधिया नूं बंद करवाना चाहिए, पर लोग जानते सारा कुछ, ये पब्लिक है, सब जानते हैं। अगर पार्टी मेरी बूथ पर भी ड्यूटी लाएगी, जिथे भी लाएगी, मैं हाजिर हाँ। मैं 16 साल श्रोमणी अकाली दल च काम किया, मैं हर हुक्म मनिया, तो जो पार्टी ड्यूटी लाऊगी मैं करूंगा। मैं पहला बेनती की थी, जो मेरी जिम्मेवारी लगाएंगे किसी की भी लगाएंगे, असी सारी लीडरशिप हाजिर है, असी करांगे। पवन कुमार टीनू जिहड़े आम आदमी पार्टी शामिल हो गए, अकाली दल तो सबका विधायक रहे ने 2 बार, तो हुण वो आम आदमी पार्टी शामिल हो गए, की लगता है कि आम आदमी पार्टी हुण एक जिहड़ी मजबूत स्थिति दे आ? बहुत वड्डी मजबूती दे नाल, वैसे तो आम आदमी पार्टी पहले ही बहुत मजबूत सी, पर हुण होर वड्डी मजबूती दे नाल आम आदमी पार्टी जलंधर दे विच जिहड़ियां तीनों पार्टियां ने, कांग्रेस, भारतीय जनता पार्टी और अकाली दल, तिन्हां नूं मात दे के अव्वल नंबर ते पहुंचेगी, और असी यह अनुमान लगा रहे कि शायद तिन्हां दी ही जमानत जब्त हो जाए। अच्छा गल की जाए तो अब
ਬੀਜੇਪੀ ਦੀ ਮੀਟਿੰਗ ਹੋਈ ਹੈ ਲੁਧਿਆਣੇ, ਔਰ ਆਪਸੀ ਉਹਦੇ ਵਿੱਚ ਲੜਾਈ ਝਗੜਾ ਦੇਖਣ ਨੂੰ ਮਿਲਿਆ, ਇੱਕ ਦੂਸਰੇ ਦੇ ਕੁਰਸੀਆਂ ਚਲਾਉਂਦੇ ਦੇਖੇ ਗਏ ਨੇ। ਆਮ ਆਦਮੀ ਪਾਰਟੀ ਨੇ ਆਪਣੇ ਪੇਜ 'ਤੇ ਵੀਡੀਓ ਵੀ ਸ਼ੇਅਰ ਕੀਤੀ ਹੈ। ਅੱਜ ਤੱਕ ਇਹ ਜਿਹੜਾ ਮੀਡੀਆ ਹੈਗਾ, ਤੁਹਾਨੂੰ ਪਤਾ ਹੀ ਹੈ ਵੱਡੇ ਲੈਵਲ ਦਾ ਜਿਹੜਾ ਮੀਡੀਆ ਆਪਾਂ ਕਹਿੰਦੇ ਹਾਂ, ਇਹ ਮੈਨੀਪੁਲੇਟ ਕੀਤਾ ਹੋਇਆ। ਅੱਜ ਲੋਕਾਂ ਦੇ ਛੋਟੇ ਪੋਟਾਂ ਤੋਂ ਪਤਾ ਲੱਗ ਗਿਆ ਵੀ ਬੀਜੇਪੀ ਦੀ ਅੰਦਰੂਨੀ ਸਥਿਤੀ ਕੀ ਹੈ। ਉਹਨਾਂ ਦੀਆਂ ਆਪਣੀਆਂ ਲੜਾਈਆਂ ਤਾਂ ਮੁੱਕਦੀਆਂ ਨਹੀਂ ਹੈ, ਉਹਨਾਂ ਨੇ ਪੰਜਾਬ ਨੂੰ ਕੀ ਸੰਭਾਲਣਾ। ਬੀਜੇਪੀ ਵੱਲੋਂ ਰੋਡ ਸ਼ੋਅ ਕੀਤੇ ਜਾ ਰਹੇ ਨੇ ਅਤੇ ਕਿਸਾਨਾਂ ਵੱਲੋਂ ਉਹਨਾਂ ਦੇ ਉੱਤੇ ਪ੍ਰਦਰਸ਼ਨ ਕਿਹੜੇ ਕੀਤੇ ਜਾ ਰਹੇ, ਗੱਡੀਆਂ ਦੇ ਕੰਮ। ਇਹ ਤਾਂ ਸ਼ੁਕਰ ਕਰੋ ਜੀ, ਹਲੇ ਰੋਡ ਸ਼ੋਅ ਦੇ ਉਹਨਾਂ ਦਾ ਉਹਨਾਂ ਨੂੰ ਹੋਣ ਦਿੱਤਾ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਤਾਂ ਉਹਨਾਂ ਨੇ ਰੋਡ ਸ਼ੋਅ ਹੋਣ ਹੀ ਨਹੀਂ ਦੇਣੇ, ਕਿਉਂਕਿ ਲੋਕ ਇੰਨੇ ਜ਼ਿਆਦਾ ਉਹਨਾਂ ਤੋਂ ਪਰੇਸ਼ਾਨ ਨੇ, ਉਹਨਾਂ ਦੀਆਂ ਨੀਤੀਆਂ ਤੋਂ ਇੰਨੇ ਪਰੇਸ਼ਾਨ ਨੇ, ਅਤੇ ਇਸ ਕਰਕੇ ਉਹਨਾਂ ਨੂੰ ਤਾਂ ਪਿੰਡਾਂ 'ਚ ਵੜਨ ਨਹੀਂ ਦੇਣਾ। ਚਰਚਾਵਾਂ ਹੋ ਰਹੀਆਂ ਸੀ ਕਿ ਤੁਸੀਂ ਵੀ ਬੀਜੇਪੀ ਦੇ ਵਿੱਚ ਸੰਪਰਕ ਦੇ ਵਿੱਚ ਹੋ, ਤੁਹਾਡੀ ਵੀ ਮੀਟਿੰਗਾਂ ਹੋ ਚੁੱਕੀਆਂ। ਇਹ ਹੋ ਰਹੀਆਂ ਅਫਵਾਹਾਂ ਨੇ, ਮੈਂ ਆਮ ਆਦਮੀ ਪਾਰਟੀ ਦਾ ਮੈਂਬਰ ਹਾਂ, ਆਮ ਆਦਮੀ ਪਾਰਟੀ ਦਾ ਹਿੱਸਾ ਹਾਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਟੀਮ ਦਾ ਇੱਕ ਛੋਟਾ ਜਿਹਾ ਮੈਂਬਰ ਹਾਂ, ਅਰਵਿੰਦ ਕੇਜਰੀਵਾਲ ਜੀ ਦੀ ਟੀਮ ਦਾ ਇੱਕ ਛੋਟਾ ਜਿਹਾ ਮੈਂਬਰ ਹਾਂ, ਔਰ ਇੱਥੇ ਹੀ ਰਵਾਂਗਾ। ਸ਼ੀਤਲ ਜੀ ਨੇ ਵੀ ਇੱਥੇ ਹੀ ਕਿਹਾ ਸੀ, ਤੁਹਾਡੇ ਖਾਸ ਹੈਗੇ ਆ। ਸੁਣਮ ਸਿੰਘ ਨੂੰ ਦੇਖੋ, ਜਿਹੜੇ ਲੋਕ ਇਹ ਸੋਚਦੇ ਆ ਵੀ ਸਾਡਾ ਰੰਗਲਾ ਪੰਜਾਬ ਬਣੇ ਔਰ ਅੱਛਾ ਪੰਜਾਬ ਬਣੇ ਜਿਹਦੇ 'ਚ ਲੋਕਾਂ ਨੂੰ ਸੁੱਖ ਸੁਵਿਧਾਵਾਂ ਮਿਲਣ, ਸਿਹਤ ਦੀਆਂ ਸੁਵਿਧਾਵਾਂ ਮਿਲਣ, ਸਿੱਖਿਆ ਦੀਆਂ ਸੁਵਿਧਾਵਾਂ ਮਿਲਣ ਔਰ ਨੌਕਰੀਆਂ ਦੀਆਂ ਸੁਵਿਧਾਵਾਂ ਮਿਲਣ, ਜਿਹੜੇ ਤਾਂ ਲੋਕ ਇਸ ਨੀਤੀ ਦੇ ਉੱਤੇ ਚੱਲਣਗੇ, ਜਿਹੜੇ ਲੋਕ ਇਹਨਾਂ ਨੂੰ ਪਸੰਦ ਕਰਨਗੇ, ਉਹੀ ਆਮ ਆਦਮੀ ਪਾਰਟੀ 'ਚ ਰਹਿਣਗੇ। ਅਸੀਂ ਲੋਕ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ ਹਾਂ, ਲੋਕਾਂ ਦੀਆਂ ਸਹੂਲਤਾਂ ਨੂੰ ਪਸੰਦ ਕਰਦੇ ਹਾਂ, ਅੱਛੇ ਸਕੂਲਾਂ ਨੂੰ ਪਸੰਦ ਕਰਦੇ ਹਾਂ, ਅੱਛੀ ਚਿਕਿਤਸਾ ਸੁਵਿਧਾਵਾਂ ਨੂੰ ਪਸੰਦ ਕਰਦੇ ਹਾਂ, ਘਰ ਘਰ ਨੌਕਰੀ ਨੂੰ ਪਸੰਦ ਕਰਦੇ ਹਾਂ, ਫਲੀ ਬਿਜਲੀ ਨੂੰ ਪਸੰਦ ਕਰਦੇ ਹਾਂ, ਲੋਕਾਂ ਦੀ ਸੁੱਖ ਸੁਵਿਧਾਵਾਂ ਨੂੰ ਪਸੰਦ ਕਰਦੇ ਹਾਂ। ਅਸੀਂ ਇਸ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਆ, ਉਹਨਾਂ ਦੀਆਂ ਨੀਤੀਆਂ ਦੇ ਨਾਲ ਆ ਔਰ ਉਹ ਨੀਤੀਆਂ ਦੇ ਨਾਲ ਹੀ ਰਵਾਂਗੇ। ਵੈਸੇ ਤਾਂ ਇਹਨਾਂ ਗੱਲਾਂ 'ਚ ਨਾ ਪਈਏ ਤਾਂ ਚੰਗਾ, ਪਰ ਫਿਰ ਵੀ ਪਾਰਟੀ ਦੇ ਅੰਦਰ ਬੇਭਰੋਸਗੀ, ਗਰੁੱਪਿਜ਼ਮ ਅਤੇ ਪਾਰਟੀ ਦਾ ਕੋਈ ਸਟੈਂਡ ਹੀ ਸਪਸ਼ਟ ਨਹੀਂ। ਜੋ ਅੱਜ ਦੇਸ਼ ਦੀ ਲੜਾਈ ਹੈ ਲੋਕ ਸਭਾ ਚੋਣਾਂ 2024 ਦੀਆਂ, ਉਹਦੇ ਵਿੱਚ ਹੁਣ ਸਾਨੂੰ ਕਿਸੇ ਨਾ ਕਿਸੇ ਪਾਲੇ ਖੜ੍ਹਨਾ ਪਊਗਾ। ਪੰਜਾਬ ਕਿਸ ਪਾਲੇ 'ਚ ਖੜ੍ਹਾ ਹੈ, ਹਰ ਇਨਸਾਨ ਕਿਹੜੇ ਪਾਲੇ 'ਚ ਖੜ੍ਹਾ ਹੈ, ਤੋ ਅਕਾਲੀ ਦਲ ਨਜ਼ਰ ਹੀ ਨਹੀਂ ਆ ਰਿਹਾ ਵੀ ਉਹ ਕਿਹੜੇ ਪਾਲੇ 'ਚ ਖੜ੍ਹਾ ਹੈ, ਇੰਡੀਆ ਨਾਲ ਆ ਜਾਂ ਇੰਡੀਆ ਅਲਾਈਸ ਨਾਲ। ਸੋ ਪੰਜਾਬ ਦੇ ਵਿਕਾਸ ਲਈ, ਪੰਜਾਬ ਦੇ ਅੰਦਰ ਗਰੀਬ ਲੋਕਾਂ ਦੇ ਬੱਚਿਆਂ ਦੀ ਐਜੂਕੇਸ਼ਨ ਵਾਸਤੇ, ਸਿਹਤ ਸਹੂਲਤਾਂ ਵਾਸਤੇ, ਪਰ ਬਿਜਲੀ ਦੇ ਬਿੱਲ ਜਿਹੜੇ 90% ਜ਼ੀਰੋ ਆਉਂਦੇ ਆ, ਸੜਕਾਂ, ਪਿੰਡਾਂ ਦਾ ਵਿਕਾਸ, ਸ਼ਹਿਰਾਂ ਦਾ ਵਿਕਾਸ, ਉਹਦੇ ਵਾਸਤੇ ਜਦ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ ਤਾਂ ਫਿਰ ਸਿਆਸਤ ਕਰਨ ਦੀ ਲੋੜ ਕੀ ਆ? ਸਾਨੂੰ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ। ਸਿੰਧੂ ਜੀ, ਸੋ ਮੈਂ ਸਹਿਯੋਗ ਕਰਨ ਵਾਸਤੇ ਆਇਆ। 16 ਤਰੀਕ ਵਾਲੀ ਲਿਸਟ ਵਿੱਚ ਤੁਹਾਡਾ ਨਾਮ ਹੋਏਗਾ ਸੀਐਮ ਸਾਹਿਬ ਦੀ 16 ਵਾਲੀ ਲਿਸਟ ਵਿੱਚ? ਦੇਖੋ, ਮੈਂ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੂੰ ਇਹ ਬੇਨਤੀ ਕੀਤੀ ਹੈ ਕਿ ਮੇਰੀ ਕੋਈ ਸ਼ਰਤ ਨਹੀਂ, ਮੇਰੀ ਕੋਈ ਕੰਡੀਸ਼ਨ, ਮੈਂ ਨਿਸਵਾਰਥ ਹੋ ਕੇ ਪਾਰਟੀ ਵਿੱਚ ਆਇਆ। ਮੈਨੂੰ ਬੂਥ ਲੈਵਲ 'ਤੇ ਵੀ ਜ਼ਿੰਮੇਵਾਰੀ ਲਾ ਦੇਣਗੇ, ਮੈਂ ਉਹ ਵੀ ਕਰੂੰਗਾ। ਤੁਹਾਡੇ ਜ਼ਿੰਮੇਵਾਰੀ ਲਗਾ ਦਿੰਦੇ ਆ ਅਤੇ ਅਗਲੇ ਕੀ ਲੋਕਾਂ ਦੇ ਵਿੱਚ ਵਿਚਰ ਕੇ, ਲੋਕਾਂ ਦੇ ਸੋਚ ਦੇ ਵਿੱਚ ਆਣ ਕੇ ਗੱਲਬਾਤ ਕਰੋਗੇ? ਲੋਕਾਂ ਦੇ ਕੰਮ ਕਰਾਂਗੇ, ਸਰਕਾਰ ਆ, ਲੋਕਾਂ ਦੇ ਜਿਹੜੀਆਂ ਮੁਸ਼ਕਲਾਂ ਆ ਉਹਨੂੰ ਦੂਰ ਕਰਾਂਗੇ। ਸਾਰੀ ਇਹ ਲੀਡਰਸ਼ਿਪ ਜਿਹੜੀ ਜਲੰਧਰ ਦੀ, ਸਾਰੀ ਇਹ ਕੰਮ ਕਰ ਰਹੀ, ਮੈਂ ਇਹਨਾਂ ਦੇ ਨਾਲ ਹੋ ਕੇ ਇਹਨਾਂ ਦੀ ਟੀਮ ਦਾ ਹਿੱਸਾ ਬਣ ਕੇ ਕੰਮ ਕਰੂੰਗਾ ਤਾਂ ਕਿ ਸਭ ਲੋਕਾਂ ਦੇ ਕੰਮ ਹੋ ਜਾਣ। 2024 ਦੇ ਇਲੈਕਸ਼ਨ ਜਿਹੜੇ ਆ ਰਹੇ ਆ ਉਹਨੂੰ ਦੇਖਦੇ ਹੋਏ ਕਿੰਨੀਆਂ ਕੁ ਔਕੜਾਂ ਰਾਹ ਦੇ ਵਿੱਚ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ? ਦੇਖੋ, ਔਕੜਾਂ ਤਾਂ ਕੇਂਦਰ ਸਰਕਾਰ ਨੂੰ ਆ ਰਹੀਆਂ, ਇਸੇ ਕਰਕੇ ਉਹ ਵੱਡੇ ਵੱਡੇ ਓਪੋਜੀਸ਼ਨ ਦੇ ਲੀਡਰਾਂ ਨੂੰ, ਖਾਸ ਕਰਕੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਜੇਲ੍ਹਾਂ 'ਚ ਪਾਈ ਜਾਂਦੇ। ਇਹ ਡੈਮੋਕ੍ਰੇਸੀ ਦਾ ਕਤਲ ਹੈ, ਇਹ ਲੋਕਤੰਤਰ ਨੂੰ ਖਤਰਾ ਹੈ ਇਸ ਵੇਲੇ।
ਡਿਕਟੇਟਰਸ਼ਿਪ ਆ ਰਹੀ ਹੈ। ਸੋ ਇਕੱਲੇ ਇਕੱਲੇ ਪੰਜਾਬੀ ਨੂੰ ਖੜ ਜਾਣਾ ਚਾਹੀਦਾ। ਮੈਂ ਵੀ ਇਹ ਸੋਚਿਆ ਕਿ ਜਦੋਂ ਇਤਿਹਾਸ ਲਿਖਿਆ ਜਾਏਗਾ ਤਾਂ ਉਦੋਂ ਇਤਿਹਾਸ ਦੇ ਵਿੱਚ ਅਸੀਂ ਦਰਜ ਹੋਈਏ ਕਿ ਅਸੀਂ ਸੰਵਿਧਾਨ ਬਚਾਉਣ ਵਾਲੇ ਪਾਸੇ ਖੜ੍ਹੇ ਸੀ। ਜਿੱਦਾਂ ਕਿ ਜੰਗਲ ਨੂੰ ਅੱਗ ਲੱਗਦੀ ਚਿੜੀ ਵੀ ਬਿਝਾਉਣ ਜਾਂਦੀ ਹੈ। ਹਰ ਬੰਦੇ ਨੂੰ ਹਰ ਸ਼ਖਸ ਦੀ ਡਿਊਟੀ ਬਣਦੀ ਹੈ। ਇਸ ਵੇਲੇ ਪੰਜਾਬ ਦੇ ਨਾਲ ਖੜ੍ਹਾ ਹੋਵੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਖੜ੍ਹਾ ਹੋਵੇ, ਆਮ ਆਦਮੀ ਪਾਰਟੀ ਨਾਲ ਖੜ੍ਹਾ ਹੋਵੇ। ਗੱਲਬਾਤ ਇਸ ਬਾਰੇ ਤੁਹਾਡੀ ਸਤਵੀਰ ਜੀ ਨਾਲ ਪਹਿਲੇ ਗੱਲ ਹੋਈ ਸੀ, ਇਸ ਦੇ ਬਾਰੇ ਕੋਈ ਚਰਚਾ ਤੋਂ? ਕੋਈ ਚਰਚਾ ਨਹੀਂ ਹੋਈ। ਹੁਣ ਤਾਂ ਜਦੋਂ ਇੱਧਰ ਆ ਗਏ ਹਾਂ ਅਤੇ ਪਾਰਟੀ ਦੀ ਹਾਈਕਮਾਂਡ ਦੇ ਹੁਕਮ ਦੇ ਅਨੁਸਾਰ ਚੱਲਣਾ ਹੈ, ਕੰਮ ਕਰਨਾ। ਅਤੇ ਇਲੈਕਸ਼ਨ ਵਾਸਤੇ ਡੱਟ ਵੀ ਡੱਟ ਗਏ? ਇਲੈਕਸ਼ਨ ਕੋਈ ਵੀ ਲੜੇ, ਹੁਣ ਪਾਰਟੀ ਦਾ ਮੈਂ ਹਿੱਸਾ ਹਾਂ। ਮੇਰੀ ਜਿੱਥੇ ਵੀ ਡਿਊਟੀ ਸੀਨੀਅਰ ਲੀਡਰਸ਼ਿਪ ਲਾਊਗੀ ਖੜ੍ਹੇ ਆ, ਮੈਂ ਉੱਥੇ ਹਾਜ਼ਰ ਹਾਂ।